हाय फ्रेंड्स, वेलकम बैक टू माय चैनल। आज असी कोई ब्लॉग वीडियो नहीं बना रहे, आज असी थोड़े ना कुछ अपनिया परसनल गल्लां शेयर करना चाहते हैं अनन्या ते आन्या बारे कि जब पहला बच्चा होंदा तो लोगों की क्या भावना होंदी है, मतलब फैमिली रिश्तेदार ते लोगों की, ते दूजे बच्चे बारे क्या भावना होंदी है, ते दूजी गल जब दूजा बच्चा भी कुड़ी हो जाए तो लोग क्या सोचते हैं साढ़े ते बच्चों बारे, असी आ गल्लां शेयर करना चाहते हैं। जब अनन्या हुई थी उस टाइम तो रिश्तेदारों ने मतलब कि बहुत ज़्यादा फोन किए, हाल चाल भी पूछते रहे भी हाँ ठीक है किदा होया बच्चा, मतलब बहुत खुशी मनाई, मतलब हॉस्पिटल च भी आए रिश्तेदार, हाँ कहीं तो मिलने भी आए बहुत ज़्यादा, मतलब घर भी आए थे मिलने, जरूरी कि रिश्तेदार हॉस्पिटल च आए थे, घर भी बहुत मिलन आए थे, पर इदा है कि नन्या दी वानू भी बोलते थे लोग कहते मुंडा हो जाता पहला तो ठीक था कोई टेंशन नहीं रहनी थी कुछ नहीं होना था, मतलब कि उस टाइम भी बोलते थे। देख लो कि अनन्या दी वार भी सानू सुनना मिलिया है, मतलब बहुत लोगों तो सुनना मिले, आप नहीं कहते कि एक दो ने, बहुत ने कहा मुंडा हो जाता चलो कुड़ी होगी, मतलब एक ना उच्च खुशी जी नहीं थी कई लोगों के चेहरे ते कि जी पहली बार भी कुड़ी हुई थी ता भी खुशी नहीं थी, पर असी ता खुशी मनाई थी उस टाइम क्योंकि असी ता हॉस्पिटल च मिठाई भी वंडी थी उस टाइम नन्या हुई थी, सान ता बहुत ज्यादा खुशी हुई, मतलब असी ता देखो पहली बार भी उमे ही ते दूजी बार भी, असी कोई फर्क नहीं रखिया बच्चों दे विच, मतलब लोग भी पता नहीं कई लोगों की सोच ही ऐसी होंगी कि जेडे कुड़ियों को चंगा ही नहीं समझते, तो जिन्हों के खुद घर कुड़ियां उन्होंने भी सानू ये गल कही यार मुंडा हो जाता ये वो, पर चलो तो हूँ स्टार्टिंग तो असी गल करते हैं नन्या की, तो गल कर ही ली कि पहली बार ठीक सीगा, इन्ना नहीं साढ़े दिल से लग्या जो भी लोगों ने सानू बोलिया, मतलब इन्ना बुरा नहीं लग्या, थोड़े बहुत लोग सीगे जिन्हां ने सानू कहा, अनन्या दे तां 7 साल बहुत वधिया लंघ गए, मतलब लोगों ने जो माड़ा मोटा तां ना साढ़े दिल से लग्या ना ही कोई बहुतियां सुनने नू मिलिया, पर जब आन्या होने वाली थी, मतलब अनन्या तो साड़ी पहले तो ही कहती थी जब अजे आन्या आई भी नहीं थी कि पापा मैनू तो कुड़ी चाहिए है ना, हाँ कुड़ी भी इन इस करके इन बहुत ज़्यादा शौक था कि मैं खेलिया करूँगी बच्चे का मेकअप करया करूँगी कुड़ी होंगी मैं सीर बाल पारूँगी तो साड़ी सूड़ी लगाना इदा ना, इन बहुत ज़्यादा शौक था मतलब कि कुड़ी जाती थी है, पर असी तो इनू कई बार कहा नहीं नन्या बीरा चाहिए, तो दूजा एक रखड़ी, रखड़ी का भी ता मगर पैया कि बीरा चाहिए मैंने क्योंकि मैं रखड़ी बनन गई थी ना, इन्हें मैंने देख लिया मैंने पूछा नहीं मम्मा रखड़ी क्यों बांधे होंगे, मैं क्या बीरा होंगे ना उन्होंने बांधे होंगे रखड़ी है, क्या मेरा भी बीरा होगा, मैं क्या कोई ना बाबा जी तो मंगी तेन भी बीरा मिल जूंगा, तो गल हैगी है कुछ मतलब जब होने वाली थी अनन्या एक दो मंथ पहले दी नहीं तो आन्या सॉरी, तो अनन्या तो यही कहती रहती थी कि मैंने तो कुड़ी चाहिए कुड़ी चाहिए, तो बल्कि कमल नू भी सुपने के दो तीन बार कुड़ी दिखी थी, पर यह था कि असी सोचते थे चलो भी हो जाए कि मेरी अनन्या का ये चाहती थी कि मेरा बीरा हो मैं रखड़ी बनना, जब तो असी समझाया था इन मतलब पहले नहीं चाहती थी ये रखड़ी करके होया था भी कहनी मैंने रखड़ी बननी है मैंने बीरा चाहिए, इन्हें रखड़ी सांभ के रख ली उसी टाइम कहनी यही रखड़ी मम्मा मैं भी बीरे नू बननी है, तो चलो असी हुण फटाफट अगे गल बधांदे क्योंकि नहीं तो वीडियो बहुत लंबी हो जानी, जब होगी आन्या तो अनन्या नू एक बार तो बहुत वो लग्या शौक जिहा कि आई है तो मैं बैठा था क्योंकि तुहानू पता है सिचुएशन कैसी होंदी है सारा सैड जिहा हुंदा है, तो असी सारी सैड जिहे बैठे हुए थे तो आई भज्जी भज्जी मम्मी बाहर ही थे तो आके बैड पर गिर गई, पापा कुड़ी हुई है मैंने तो बीरा चाहिए था, फिर मैं इनू समझाया बहुत प्यार नाल, मैं कहा नन्या बस सिर्फ 5 मिंटे दुखी हुई थी बल्कि सानू नहीं दिंदी दादी नू नहीं दिंदी, अपने नू पिंड गई थी दादे नू हाथ लान नहीं दिता, बिल्कुल नहीं मेरी भैन है मेरी भैन बहुत प्यार कर दी अपनी भैन नू, असीं कितें चल जांदे आ बाहर सानू नहीं पुछूंगी फोन करके मम्मा आन्या ना गल करा दो वीडियो कॉल आन्या ठीक है आन्या क्या करे आंदी सारे भी आन्या नु मिलदी है, मतलब कि साडे नाल इन्ना प्यार नहीं है जिन्ना आन्या नाल प्यार है इनू, ते जो कुछ असी अनन्या दी वार कीता दा जिस हॉस्पिटल च अनन्या हुई है उदे च आन्या हुई है, ते जो हां ओही स्टाफ था ते जो कुछ असी अनन्या दी वार नु कीता दा उस तो डबल कीता, मतलब जिमें असी ये देख लो कि स्टाफ नू सारे स्टाफ जिन्हें भी बच्चे होने वाले थे उस दिन बहुत सीगे, मतलब फैमिलियां बैठिया सारे चमकौर दे 3-4 सीगे उन्हां दे भी कुड़ियां ही होईयां नाले उन्हां दी भी कईयां दी दूजी वारी कुड़ियां है, ते असी सारयां नू बर्फी वंडी ते जो स्टाफ नर्सां सीगियां उन्हां नू जिमें मुंडा होण ते सगन दिंदे आ असी कुड़ी होण ते भी दित्ता,
ਮਤਲਬ ਸਾਰਾ ਕੁਝ ਹੋ ਗਿਆ ਤੇ ਹਸਪੀਟਲ 'ਚ ਸਾਡੇ ਘੱਟੋ ਘੱਟ 100 ਵਿੱਚੋਂ 10 ਰਿਸ਼ਤੇਦਾਰ ਆ ਆ ਰਿਸ਼ਤੇਦਾਰ ਤਾਂ ਹਸਪੀਟਲ 'ਚ 2-3 ਹੀ ਆਏ ਮਤਲਬ 2-3 ਹੀ ਤੇ ਫੋਨ ਫਾਨ ਮਤਲਬ 100 ਵਿੱਚੋਂ 10 ਆਏ ਤੇ ਇੱਕ ਮੇਰੀ ਨਾ ਰਿਸ਼ਤੇਦਾਰੀ ਡਬਲ ਹੈ ਮੇਰੇ ਡਬਲ ਨਾਨਕੇ ਹੈ ਕਿਉਂਕਿ ਇੱਧਰ ਮੰਮੀ ਹੋਣਾ ਨੇ ਮੈਨੂੰ ਲਿਆ ਹੋਇਆ ਤੇ ਜਿਹੜੇ ਮੇਰੇ ਪਿੱਛੇ ਆ ਉਹ ਉੱਧਰ ਹਿਮਾਚਲ ਸਾਈਡ ਹੈ ਤਾਂ ਪੰਜਾਬ 'ਚ ਹੈ ਤੇ ਇਸ ਕਰਕੇ ਰਿਸ਼ਤੇਦਾਰੀ ਸਾਡੀ ਡਬਲ ਹੈ ਤੇ ਉੱਪਰੋਂ ਫਿਰ ਕਮਲ ਦੀ ਵੀ ਫੈਮਿਲੀ ਸਾਰੀ ਇੱਧਰ ਹੈ ਮਤਲਬ ਕਿ ਉਹਦੇ ਵਿੱਚੋਂ ਅੱਧਿਆਂ ਨੇ ਹੀ ਸਾਨੂੰ ਪੁੱਛਿਆ ਬਾਕੀਆਂ ਨੇ ਤਾਂ ਸਾਨੂੰ ਨਹੀਂ ਪੁੱਛਿਆ ਉਹ ਵੀ ਫੋਨ ਕਰਕੇ ਬਸ ਫੋਨ ਕਰਕੇ ਮਤਲਬ ਕਿ ਆਇਆ ਤਕਰੀਬਨ ਕੋਈ ਨਹੀਂ ਅੱਧੇ ਵੀ ਕਿੱਥੇ 100 ਵਿੱਚੋਂ 10 ਹੋਣੇ ਚਲੋ ਸਾਨੂੰ ਕੋਈ ਬੁਰਾ ਨਹੀਂ ਹੈਗਾ ਨਹੀਂ ਆਇਆ ਕੋਈ ਠੀਕ ਹੈ ਪਰ ਕੋ ਸਾਡੇ ਮਨ ਦੇ ਵਿੱਚ ਫਰਕ ਹੀ ਨਹੀਂ ਹੈਗਾ ਜਦ ਕਿ ਬੱਚਿਆਂ ਦੇ ਲਈ ਕੁੜੀ ਹੋਈ ਹੈ ਚਾਹੇ ਮੁੰਡਾ ਹੈ ਨਾ ਕਿਉਂਕਿ ਮੇਰੇ ਲਈ ਤਾਂ ਦੇ ਸਾਰਿਆਂ ਲਈ ਸਾਡੇ ਫੈਮਿਲੀ ਲਈ ਤਾਂ ਕਿ ਜੋ ਵੀ ਹੋਇਆ ਵਧੀਆ ਹੈ ਨਾਲੇ ਦੂਜੀ ਗੱਲ ਇਹ ਹੈ ਮਾਂ-ਬਾਪ ਲਈ ਤਾਂ ਕਦੇ ਵੀ ਚਾਹੇ ਕੁੜੀ ਹੋਵੇ ਮੁੰਡਾ ਬੱਚਾ ਇੱਕ ਬਰਾਬਰ ਹੀ ਹੁੰਦਾ ਹੈ ਦਰਦ ਤਾਂ ਦੋਨਾਂ ਲਈ ਇੱਕੋ ਹੀ ਸਹਿਣਾ ਹੈ ਇੱਕੋ ਹੀ ਦਰਦ ਹੁੰਦਾ ਹੈ ਕੋਈ ਅਲੱਗ-ਅਲੱਗ ਤਾਂ ਹੈ ਮਤਲਬ ਕਿ ਕੁਝ ਕੁ ਲੋਕਾਂ ਨੇ ਤਾਂ ਖੁਸ਼ੀ ਮਨਾਈ ਆ ਮਤਲਬ ਜਦ ਅਸੀਂ ਘਰ ਆਏ ਤਾਂ 100 ਵਿੱਚੋਂ 5 ਬੰਦੇ ਤਾਂ ਐਸੇ ਤੇ ਦੇਖੋ ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਹੈ ਕਿ ਕੋਈ ਨਾ ਯਾਰ ਤਾਂ ਕਿਆ ਹੋ ਗਿਆ ਜ਼ਿਆਦਾਤਰ ਲੋਕ ਐਸੇ ਤੇ ਜਿਨ੍ਹਾਂ ਨੇ ਪਹਿਲੇ ਤਾਂ ਆਨਿਆਂ ਨੂੰ ਫੜ ਲਿਆ ਗੋਦੀ ਅਤੇ ਬਾਅਦ ਦੇ ਵਿੱਚ ਜਦ ਪੁੱਛਦੇ ਹੁੰਦੇ ਤੇ ਕਿ ਕਿਆ ਹੋਇਆ ਤਾਂ ਅਸੀਂ ਕਹਿਣਾ ਕੁੜੀ ਜਦ ਹੀ ਫੜਾ ਇਹ ਮੇਰੇ ਤਾਂ ਪਸੀਨਾ ਆ ਗਿਆ ਪਸੀਨਾ ਇਹ ਬਹੁਤ ਮਤਲਬ ਬਹੁਤ ਮੂੰਹ ਜਿਹਾ ਬਣਾ ਕੇ ਬੱਚੇ ਨੂੰ ਫੜਾ ਦਿੰਦੇ ਤੇ ਵੀ ਜਿਵੇਂ ਕੁੜੀ ਚੰਗੀ ਨਹੀਂ ਹੈ ਅਤੇ ਕਈ ਵਾਰ ਤਾਂ ਐਸਾ ਵੀ ਹੋਇਆ ਕਿ ਮੈਂ ਬਹੁਤ ਝਾੜੇ ਹੈ ਜਿਹੜੇ ਕਈ 4-5 ਤਾਲ ਬੰਦੇ ਐਸੇ ਵੀ ਤੇ ਜਿਹੜੀਆਂ ਇੰਨੀਆਂ ਗੱਲਾਂ ਸੁਣਾ ਕੇ ਜਾਂਦੇ ਤੇ ਮੰਮੀ ਦਾ ਨਾਮ ਹੈ ਪਿੰਕੀ ਤਾਂ ਪਿੰਕੀ ਦੇ ਘਰ ਤਾਂ ਦੁਬਾਰਾ ਪੋਤੀ ਆ ਗਈ ਇਹ ਬੋ ਤਾਂ ਉਹਨਾਂ ਨੂੰ ਮੈਂ ਮੰਮੀ ਨੂੰ ਵੀ ਕਿਹਾ ਮੈਂ ਕਿਹਾ ਮੰਮੀ ਕਿਸੇ ਤੋਂ ਸੁਣਨ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਸਾਡੇ ਘਰ ਹੋਈ ਹੈ ਪਾਲਣੀ ਮੈਂ ਮੇਰੇ ਬੱਚੇ ਹੈ ਮੈਂ ਜਿਵੇਂ ਮਰਜ਼ੀ ਪਾਲਾਂ ਆਪਾਂ ਕਿਸੇ ਤੋਂ ਲੈ ਕੇ ਨਹੀਂ ਪਾਲਦੇ ਅਸੀਂ ਆਪਣੀ ਮਿਹਨਤ ਕਰਦੇ ਹਾਂ ਤਾਂ ਆਪਣੇ ਬੱਚੇ ਨੂੰ ਪਾਲਦੇ ਚਾਹੇ ਮੁੰਡਾ ਹੁੰਦਾ ਚਾਹੇ ਕੁੜੀ ਪਾਲਣਾ ਤਾਂ ਅਸੀਂ ਤਾਂ ਤਾਂ ਇਸ ਕਰਕੇ ਕਈਆਂ ਨੂੰ ਫਿਰ ਮੈਂ ਝਾੜਿਆ ਵੀ ਹੈ ਜਿਹੜੇ ਦੁਬਾਰਾ ਆਏ ਹੈ ਆਪਣੀ ਸ਼ੋਪ 'ਤੇ ਤਾਂ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਪਾਲਣਾ ਹੈ ਬੱਚਾ ਸਾਡਾ ਬੱਚਾ ਨਾਲੇ ਗੱਲਾਂ ਇਹ ਕੌਣ ਕਰਦੇ ਤੇ ਜਿਨ੍ਹਾਂ ਦੀ ਕੁੜੀਆਂ ਦੇ ਆ ਦੋ ਦੋ ਬੱਚ ਮੁੰਡੇ ਹੋਏ ਵੇ ਹੋਣ ਜਾਂ ਜਿਨ੍ਹਾਂ ਦੇ ਖੁਦ ਪੋਤੇ ਦੋ ਹੋਣ ਜਾਂ ਪੋਤੀਆਂ ਦੋ ਤੇ ਉਹ ਗੱਲਾਂ ਕਰਦੇ ਤੇ ਵੀ ਜਿਨ੍ਹਾਂ ਦੇ ਘਰ ਮੁੰਡੇ ਹੀ ਆ ਤਾਂ ਉਹਨਾਂ ਲਈ ਪਤਾ ਨਹੀਂ ਕੁੜੀਆਂ ਮਾੜੀਆਂ ਹੋਣੀਆਂ ਪਰ ਮੈਂ ਤਾਂ ਤੁਹਾਨੂੰ ਸੱਚੀ ਗੱਲ ਕਰਦਾ ਕਿ ਮੇਰੀ ਇੱਕ ਵੀ ਭੈਣ ਨਹੀਂ ਸੀ ਸਾਡੀ ਇੱਕੋ ਹੀ ਤਾਏ ਦੀ ਕੁੜੀ ਸੀ ਨਾ ਕਦੇ ਉਹ ਰੱਖੜੀ ਬੰਨਣ ਆਈ ਸਾਨੂੰ ਅਤੇ ਜਦ ਰੱਖੜੀ ਦਾ ਦਿਨ ਹੁੰਦਾ ਤਾ ਨਾ ਤਾਂ ਮੈਂ ਕਮਰੇ ਤੋਂ ਬਾਹਰ ਨਹੀਂ ਨਿਕਲਦਾ ਤਾ ਕਿਉਂਕਿ ਭੈਣ ਨਹੀਂ ਤੀ ਇਸ ਕਰਕੇ ਮੈਨੂੰ ਰੱਬ ਨੇ ਦੋ ਕੁੜੀਆਂ ਦਿੱਤੀਆਂ ਮੈਂ ਭਾਗਾਂ ਵਾਲਾ ਹੈ ਕਿ ਮੈਂ ਆਪਣੀ ਫੁੱਲਾਂ ਵਰਗੀਆਂ ਕੁੜੀਆਂ ਨੂੰ ਮਤਲਬ ਆਪਣੀ ਪੂਰੀ ਰੀਝ ਨਾਲ ਜਿੰਨਾ ਮੁੰਡਿਆਂ ਦੇ ਚਾਅ ਨਹੀਂ ਪੂਰੇ ਕਰ ਸਕਦਾ ਤਾਂ ਮੈਂ ਜਿੰਨਾ ਇਹਨਾਂ ਦੇ ਚਾਅ ਪੂਰੇ ਕਰੂੰਗਾ ਅਤੇ ਕਰਦਾ ਵੀ ਆਇਆ ਹੈ ਕਿਉਂਕਿ ਸਾਡੇ ਮਨ ਦੇ ਵਿੱਚ ਕੋਈ ਫਰਕ ਨਹੀਂ ਅਤੇ ਮੇਨ ਗੱਲ ਅਸੀਂ ਇਹ ਕਰਨਾ ਚਾਹੁੰਦੇ ਤੇ ਮਤਲਬ ਲੋਕ ਐਸੇ ਆ ਵੀ ਮਤਲਬ ਕਿ ਨਾ ਇਹ ਦੂਜੇ ਜਿੱਦਾਂ ਹੁਣ ਸਾਡੇ ਆਨਿਆ ਹੋਈ ਆ ਮਤਲਬ ਕਿ ਸਾਨੂੰ ਮਤਲਬ ਕਿ ਬੁਰਾ ਪਾਉਂਦੇ ਆ ਵੀ ਬੱਚੇ ਦੇ ਖਿਲਾਫ ਭੜਕਾਉਂਦੇ ਆ ਜਿੱਦਾਂ ਕਿ ਹਾਂ ਵੀ ਕੁੜੀਆਂ ਚੰਗੀਆਂ ਨਹੀਂ ਹੁੰਦੀਆਂ ਹੈਗੀਆਂ ਵੀ ਮੁੰਡੇ ਹੀ ਮਨ ਦੇ ਵਿੱਚ ਇਹ ਗੱਲ ਲਿਆਂਦੀ ਨਹੀਂ ਕਿਉਂਕਿ ਅਸੀਂ ਪੁਰਾਣੀ ਸੋਚ ਰਹੇ ਤਾਂ ਹੈਗੇ ਨੇ ਵੀ ਹਾਂ ਅਸੀਂ ਇਸ ਮਨ ਨੂੰ ਇਹ ਗੱਲ ਨੂੰ ਮਤਲਬ ਇਹ ਸੋਚ ਕੇ ਸਾਨੂੰ ਇਹ ਸੋਚ ਕੇ ਦੁੱਖ ਹੋਇਆ ਕਿ ਅੱਜ ਵੀ ਇਹ ਚੀਜ਼ ਸੋਚਦੇ ਆ ਲੋਕ ਕੁੜੀਆਂ ਬਾਰੇ ਜਦ ਕਿ ਕੁੜੀਆਂ ਇੰਨੀਆਂ ਉੱਪਰ ਜਾ ਚੁੱਕੀਆਂ ਨਹੀਂ ਅਸੀਂ ਬੱਚੇ ਜੰਮ ਰਹੇ ਆ ਅਸੀਂ ਵੀ ਤਾਂ ਕੁੜੀਆਂ ਹੀ ਹੋਵਾ ਅਸੀਂ ਕਿਹੜੇ ਕੋਈ ਮੁੰਡੇ ਆ ਸੋਚਣ ਵਾਲੀ ਗੱਲ ਤਾਂ ਇਹ ਵੀ ਅਸੀਂ ਤੇ ਨਾਲੇ ਜਿਨ੍ਹਾਂ ਨੇ ਸਾਨੂੰ ਬੋਲਿਆ ਉਹ ਬੰਦੇ ਨਹੀਂ ਤੇ ਉਹ ਖੁਦ ਤੀਵੀਆਂ ਮਤਲਬ ਜਿਨ੍ਹਾਂ ਨੇ ਜਿਹੜੀਆਂ ਖੁਦ ਕੁੜੀਆਂ ਸੀਗੀਆਂ ਉਹਨਾਂ ਨੇ ਸਾਨੂੰ ਇਹ ਗੱਲਾਂ ਸੁਣਾਈਆਂ ਬੰਦੇ ਕਦੇ ਮੈਨੂੰ ਨਹੀਂ ਲੱਗਦਾ ਕਿਸੇ ਇੱਕ ਵੀ ਬੰਦੇ ਨੇ ਸਾਨੂੰ ਕੋਈ ਐਸੀ ਗੱਲ ਕਹੀ ਹੋਊਗੀ ਇੱਕ ਵੀ ਬੰਦੇ ਨੇ ਨਹੀਂ ਕਹਿੰਦੀਆਂ ਵੀ ਇਹੀ ਹੈ ਪਰ ਇਹ ਬਹੁਤ ਫੀਲ ਹੋਇਆ ਕਿ ਇੱਕ ਲੋਕ ਹੀ ਹੈ ਅਤੇ ਰਿਸ਼ਤੇਦਾਰ ਅਤੇ ਫੈਮਿਲੀ ਐਸੀ ਹੁੰਦੀ ਕਿ ਜਿਹੜੇ ਲੋਕ ਫਰਕ ਪਾਉਂਦੇ ਆ ਬੱਚਿਆਂ ਦੇ ਵਿੱਚ ਜਦ ਕਿ ਉਹਨਾਂ ਨੂੰ ਹੌਸਲਾ ਦੇਣਾ ਹੁੰਦਾ ਹੈ ਕਿ ਹਾਂ ਕੋਈ ਨਾ ਮਤਲਬ ਐਸੀ ਸਿਚੁਏਸ਼ਨ 'ਚ ਤਾਂ ਹੌਸਲਾ ਦੇਣਾ ਜ਼ਰੂਰੀ ਹੁੰਦਾ ਜਦ ਕੋਈ ਐਸੀ ਗੱਲ ਪਰ ਸਾਡੀ ਇਹ ਸੀ ਕਿ ਅਸੀਂ ਹੌਸਲਾ ਬਿਲਕੁਲ ਨਹੀਂ ਹਾਰੇ ਅਸੀਂ ਜਿਹੜਾ ਕੋਈ ਨੈਗੇਟਿਵ ਗੱਲ ਬੋਲਦਾ ਤਾਂ ਅਸੀਂ ਉਹਨੂੰ ਤਾਂ ਇੱਧਰੋਂ ਸੁਣਦੇ ਤੇ ਇੱਧਰੋਂ ਕੱਢ ਦਿੰਦੇ ਤੇ ਅਤੇ ਜੇ ਕੋਈ ਪੋਜੀਟਿਵ ਬੋਲਦਾ ਤਾਂ ਉਹਨੂੰ ਦਿਲ 'ਤੇ ਬਿਠਾਉਂਦੇ ਤੇ ਇਹਨੂੰ ਇੱਕੋ ਹੀ ਗੱਲ ਕਹੀ ਤੀ ਇਹਨੇ ਨਾ ਇੱਕ ਵਾਰੀ ਟੈਨਸ਼ਨ ਲੈ ਲਈ ਜਦੋਂ ਸੁਪਨਾ ਆ ਕਿ ਕੁੜੀ ਹੋਈ ਆ ਇਹ ਫਰੋਕਾਂ ਲੈ ਰਹੀ ਤੀ ਸੁਪਨੇ ਦੇ ਵਿੱਚ ਤਾਂ ਅਗਲੇ ਦਿਨ ਇਹਨੇ ਇੱਕ ਦਿਨ ਬਿਲਕੁਲ ਸ਼ਾਂਤ ਜਿਹੀ ਰਹੀ ਫਿਰ ਮੈਂ ਮੰਮੀ ਨਾਲ ਗੱਲ ਕੀਤੀ ਮੈਂ ਇਹਨੇ ਮੈਨੂੰ ਦੱਸਿਆ ਵੀ ਇਹ ਕੁਛ ਹੋਇਆ ਤਾਂ ਮੈਂ ਮੰਮੀ ਅਤੇ ਮੈਂ ਇਹਦੇ ਕੋਲ ਬੈਠੇ ਅਤੇ ਅਸੀਂ ਇੰਨਾ ਸਮਝਾਇਆ ਇਹਨੂੰ ਕਿ ਕਮਲ ਇਹ ਗੱਲ ਬਿਲਕੁਲ ਹੀ ਮਨ 'ਚੋਂ ਕੱਢ ਦੇ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਅਸੀਂ ਕੋਈ ਲਿਖ ਕੇ ਨਹੀਂ ਲਿਆ ਹੋਇਆ ਕਿ ਮੁੰਡਾ ਹੀ ਆਉਣਾ ਚਾਹੀਦਾ ਉਸ ਟਾਈਮ ਮੇਰੇ ਮਨ 'ਚ ਇਹ ਗੱਲ ਆਈ ਸੀ ਮੈਂ ਕਿਹਾ ਵੀ ਲੋਕ
ਜੇ ਦੁਬਾਰਾ ਹੋ ਗਈ ਮੈਂ ਕਿਹਾ ਲੋਕਾਂ ਨੇ ਪਤਾ ਨਹੀਂ ਕਿਆ ਕਹਿਣਾ ਕਿੱਦਾਂ ਕਿਆ ਹੈ, ਮਤਲਬ ਕਿ ਮੇਰੇ ਮਨ ਦੇ ਵਿੱਚ ਉਸ ਟਾਈਮ ਇਹ ਗੱਲ ਆ ਗਈ ਸੀ ਦਿਮਾਗ ਦੇ ਵਿੱਚ, ਮੈਨੂੰ ਇਸ ਚੀਜ਼ ਦੀ ਟੈਨਸ਼ਨ ਹੋ ਗਈ ਸੀ ਵੀ ਲੋਕ ਪਤਾ ਨਹੀਂ ਕਿਆ ਕਹੂੰਗੇ, ਘਰ ਦੇ ਰਿਸ਼ਤੇਦਾਰ ਦੇ ਕਿਆ ਕਹੂੰਗੇ ਵੀ ਹਾਂ ਦੁਬਾਰਾ। ਪਰ ਅਸੀਂ ਇਹਨੂੰ ਇਹੀ ਸਮਝਾਇਆ ਕਿ ਤੂੰ ਇਹਨਾਂ ਜੋ ਵੀ ਬੋਲਣ ਵਾਲੇ ਆ ਨਾ ਉਹਨਾਂ ਦੀ ਟੈਨਸ਼ਨ ਬਿਲਕੁਲ ਖਤਮ ਕਰ ਦੇ, ਕਿਉਂਕਿ ਅਸੀਂ ਤੇਰੀ ਫੈਮਿਲੀ ਅਸੀਂ ਹਾਂ, ਅਸੀਂ ਤੇਰੇ ਨਾਲ ਹੋਵਾਂਗੇ ਤਾਂ ਲੋਕ ਜੋ ਮਰਜ਼ੀ, ਕਿਉਂਕਿ ਪਾਲਣਾ ਅਸੀਂ ਹਾਂ। ਅਤੇ ਦੂਜੀ ਗੱਲ ਇਹ ਸੁਣੋ, ਜਿੱਥੇ ਆਨਿਆ ਹੋਈ ਹੈ, ਜਿਸ ਟਾਈਮ ਆਨਿਆ ਹੋਈ ਡਾਕਟਰ ਨੇ ਵੀ ਇਹਨੂੰ ਇਹੀ ਗੱਲ ਕਹੀ, ਕਹਿੰਦੇ ਮੇਰੇ ਖੁਦ ਦੋ ਹੈ ਕੁੜੀਆਂ, ਤੇ ਅੱਗੇ ਕੁੜੀਆਂ ਦੇ ਵੀ ਖੁਦ ਕੁੜੀਆਂ ਹੈ। ਜਿਸ ਟਾਈਮ ਆਨਿਆ ਅੰਦਰ ਹੋਈ ਆ ਨਾ ਉਸ ਟਾਈਮ ਦੀ ਗੱਲ ਹੈ ਕਿ ਉਹਨੇ ਹੌਸਲਾ ਦਿੱਤਾ। ਪਹਿਲਾਂ ਤਾਂ ਉਹਨਾਂ ਨੂੰ ਲੱਗਿਆ ਵੀ ਪਹਿਲਾਂ ਹੀ ਬੱਚਾ ਹੈ, ਜਦ ਮੈਂ ਉਹਨਾਂ ਨੂੰ ਦੱਸਿਆ ਕਿ ਦੂਜਾ ਬੱਚਾ, ਫਿਰ ਉਸ ਟਾਈਮ ਡਾਕਟਰ ਨੇ ਮੈਨੂੰ ਕਿਹਾ, ਕਹਿੰਦਾ ਟੈਨਸ਼ਨ ਨਾ ਲਿਓ, ਕਹਿੰਦਾ ਵੀ ਹੈ ਨਾ ਉਹਨਾਂ ਨੇ ਫਿਰ ਮੈਨੂੰ ਮੈਂ ਕਿਹਾ ਸਰ ਮੈਂ ਕਿਉਂ ਟੈਨਸ਼ਨ ਲੈਣੀ, ਮੈਨੂੰ ਤਾਂ ਮੈਂ ਕਿਹਾ ਆਲਰੇਡੀ ਪਹਿਲਾਂ ਹੀ ਪਤਾ ਤਾ ਵੀ ਹਾਂ ਹੈ, ਮੈਂ ਕਿਹਾ ਮੈਂ। ਅਤੇ ਦੂਜੀ ਗੱਲ ਇਹਨੇ ਇਹ ਵੀ ਕਹੀ ਡਾਕਟਰ ਨੂੰ ਕਿ ਮੇਰੀ ਫੈਮਿਲੀ ਨੇ ਪਹਿਲੇ ਹੀ ਮੈਨੂੰ ਕਿਹਾ ਹੋਇਆ ਕਿ ਕੋਈ ਟੈਨਸ਼ਨ, ਜਦ ਅਸੀਂ ਇਹਨੂੰ ਪਹਿਲੇ ਹੀ ਕਹਿ ਤਾ ਤਾਂ ਕੁੜੀ ਹੋਵੇ ਮੁੰਡਾ ਹੋਵੇ ਸਾਡੇ ਵਿੱਚ ਕੋਈ ਫਰਕ ਨਹੀਂ ਹੈ। ਮਤਲਬ ਲੋਕਾਂ ਨੇ ਸਾਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਕੀਤੀ ਕਿ ਹਾਂ ਤੁਹਾਡੇ ਕੁੜੀ ਹੋਈ ਹੈ, ਇਹ ਅਸੀਂ ਹੁੰਦੇ ਤਾਂ ਅਸੀਂ ਇੰਨੀ ਟੈਨਸ਼ਨ ਲੈ ਜਾਂਦਾ ਮੈਂ ਕਿ ਕੁਛ ਵੀ ਨਾ ਕਰਦਾ, ਮੈਂ ਆਪਣੀ ਬੱਚੇ ਨੂੰ ਹੱਥ ਤੱਕ ਨਾ ਲਾਉਂਦਾ। ਮਤਲਬ ਲੋਕਾਂ ਨੇ ਜਿਵੇਂ ਦੀ ਲੋਕ ਗੱਲਾਂ ਸੁਣਾਉਂਦੇ ਆ ਨਾ ਉਹਦੇ ਨਾਲ, ਤਾਂ ਅਗਰ ਕੋਈ ਹੋਰ ਹੋਵੇ, ਚਲੋ ਮੰਨਿਆ 100 ਵਿੱਚੋਂ 10-15 ਤਾਂ ਹੁੰਦੇ ਆ, ਮਤਲਬ ਐਸੇ ਹੁੰਦੇ ਆ ਜਿਹੜੇ ਟੈਨਸ਼ਨ ਲੈ ਜਾਂਦੇ ਆ ਕਿ ਦੂਜੀ ਕੁੜੀ ਆਪਣੀ ਵਾਈਫ ਨਾਲ ਲੜਨਾ, ਫਿਰ ਬੱਚੇ ਨੂੰ ਨਹੀਂ ਹੱਥ ਲਾਉਣਾ ਨਾ ਪਿਆਰ ਕਰਨਾ। ਮਤਲਬ ਇਹ ਤਾਂ ਬਹੁਤ ਹੀ ਗੰਦੀ ਗੱਲ ਹੈ ਜਿਹੜੇ ਇਹ ਗੱਲ ਸੋਚਦੇ ਆ ਬੱਚਿਆਂ ਬਾਰੇ, ਚਾਹੇ ਕੁੜੀਆਂ ਚਾਹੇ ਮੁੰਡੇ, ਸਾਡੇ ਲਈ ਤਾਂ ਕੋਈ ਫਰਕ ਨਹੀਂ ਹੈ। ਫਿਰ ਇੰਨਾ ਪਿਆਰ ਕਰਦੀਆਂ ਤਾਂ ਕੁੜੀਆਂ ਮਾੜੀਆਂ ਕਿਵੇਂ ਹੋ ਸਕਦੀਆਂ, ਜਿਹੜੇ ਲੋਕ ਇੰਨਾ ਇਹਨਾਂ ਬਾਰੇ ਇੰਨਾ ਮਾੜਾ ਸੋਚਦੇ ਆ, ਅਤੇ ਉਹਨਾਂ ਦੇ ਮਾਂ ਬਾਪਾਂ ਨੂੰ ਜੇ ਕੁੜੀ ਜੰਮਤੀ ਹੈ ਤਾਂ ਉੱਦਾਂ ਕਹਿੰਦੇ ਬਸ ਵੀ ਤੂੰ ਕੁੜੀ ਜੰਮੀ ਕਿਉਂ ਦਿੱਤੀ ਹੈ ਦੁਬਾਰਾ, ਮਤਲਬ ਇੰਨਾ ਕੁਛ ਹੋਇਆ। ਇਸ ਕਰਕੇ ਲੋਕਾਂ ਨੂੰ ਆਪਣੀ ਸੋਚ ਬਦਲਣੀ ਵੀ ਚਾਹੀਦੀ। ਇਸ ਕਰਕੇ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰਨਾ ਚਾਹੁੰਦੇ ਤੇ ਕਿ ਮਤਲਬ ਅਸੀਂ ਬਹੁਤ ਔਖੇ ਇਸ ਚੀਜ਼ 'ਚੋਂ ਬਾਹਰ ਨਿਕਲੇ ਹਾਂ। ਦੇਖੋ ਜਦ ਕੋਈ ਬੋਲ ਕੇ ਜਾਂਦਾ ਤਾਂ ਟੈਨਸ਼ਨ ਸਾਨੂੰ ਵੀ ਹੁੰਦੀ, ਅਸੀਂ ਕੋਈ ਸਾਨੂੰ ਕਹਿ ਕੇ ਜਾਂਦਾ ਤਾਂ ਅਸੀਂ ਉਸ ਗੱਲ ਤਾਂ ਦਿਮਾਗ 'ਚ ਹੀ ਰਹਿੰਦੀ ਸੀ, ਮੈਂ ਕਮਲ ਨਾਲ ਸ਼ੇਅਰ ਕਰਨੀ ਯਾਰ, ਕਮਲ ਕੋਈ ਐਵੇਂ ਕਹਿ ਕੇ ਗਿਆ, ਤਾਂ ਇਹਨੇ ਮੈਨੂੰ ਹੌਸਲਾ ਦਿੱਤਾ ਅਤੇ ਮੈਂ ਇਹਨੂੰ, ਅਤੇ ਕਈ ਲੋਕਾਂ ਨੇ, ਥੋੜ੍ਹੇ ਬਹੁਤ ਲੋਕਾਂ ਨੇ ਹੌਸਲਾ ਦਿੱਤਾ ਉਹਦੇ ਨਾਲ। ਸਾਡੀ ਅਨੰਨਿਆ 3.5 ਮਹੀਨੇ ਦੀ ਹੋ ਗਈ ਹੈ, ਪਰ ਲੋਕ ਅਜੇ ਵੀ ਜਿਨ੍ਹਾਂ ਨੂੰ ਨਹੀਂ ਪਤਾ, ਇੱਕ ਤਾਂ ਇਹ ਥਾ ਕਿ ਆਨਿਆ ਹੋਈ, ਮਤਲਬ ਐਵੇਂ ਹੈ ਕਿ ਤੁਹਾਨੂੰ ਕਿਆ ਦੱਸੀ ਕਿ ਪਤਾ ਹੀ ਨਹੀਂ ਲੱਗਿਆ ਸਾਨੂੰ 9 ਮੰਥ ਕਦ ਲਾਂਗੇ, ਅਤੇ ਕਈ ਲੋਕ ਤਾਂ ਐਸੇ ਹੈ ਜਿੱਥੇ ਅਸੀਂ ਰਹਿੰਦੇ ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਇਹ ਹੋਈ ਹੋਈ ਹੈ। ਹੁਣ ਪੁੱਛਦੇ ਹਾਂ ਕਿਹਦਾ ਬੱਚਾ ਹੈ ਕਿਹਦਾ ਬੱਚਾ, ਜਦੋਂ ਮੰਮੀ ਬਾਹਰ ਬੈਠੇ ਹੋਏ ਹੁੰਦੇ ਆ ਤਾਂ ਜਦੇ ਜਾ ਕੇ ਪੁੱਛਦੇ ਹਾਂ ਕਿ ਕਿਹਦਾ ਬੱਚਾ ਹੈ, ਤਾਂ ਮੰਮੀ ਨੇ ਦੱਸਣਾ ਵੀ ਇਹ ਸੁਨੀਲ ਦੀ ਹੈ ਕੁੜੀ, ਤਾਂ ਮਤਲਬ ਅਜੇ ਵੀ ਲੋਕ ਜਦ ਛੋਟ ਲੱਗ ਜਾਂਦਾ ਕੁੜੀ ਹੋ ਗਈ ਦੁਬਾਰਾ ਕੁੜੀ। ਮਤਲਬ ਕੱਲ੍ਹ ਅਸੀਂ ਬੈਠੇ ਦੇ ਪਾਰਕ ਦੇ ਵਿੱਚ ਤਾਂ ਉੱਥੇ 2-3 ਉਹ ਆਈਆਂ ਬੁੜੀਆਂ, ਤਾਂ ਉਹਨਾਂ ਨੇ ਆ ਕੇ ਜਦ ਇਹ ਗੱਲਾਂ ਕਹੀਆਂ, ਮੈਂ ਉਹਨਾਂ ਨੂੰ ਵੈਸੇ ਦੇਖੋ ਹੁਣ ਮੈਂ ਤਾਂ ਬਾਪ ਹੈ, ਮੈਂ ਤਾਂ ਹੌਸਲਾ, ਮੇਰੀ ਤਾਂ ਕੁੜੀਆਂ ਦੋਨੋਂ ਇੱਕ ਬਰਾਬਰ ਹੈ, ਚਾਹੇ ਮੁੰਡਾ ਹੁੰਦਾ ਚਾਹੇ ਕੁੜੀਆਂ। ਇਸ ਕਰਕੇ ਮੈਂ ਤਾਂ ਸਿੱਧਾ ਆਂਟੀ ਨੂੰ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਆਂਟੀ ਵੀ ਅੱਜ ਕੱਲ੍ਹ ਕੁੜੀਆਂ ਕੋਈ ਘੱਟ ਥੋੜ੍ਹੀ ਨਾ ਮੁੰਡਿਆਂ ਨਾਲੋਂ, ਪਰ ਆਂਟੀ ਤਾਂ ਵੀ ਨਹੀਂ, ਮੁੰਡਾ ਤਾਂ ਵੀ ਹੋਣਾ ਚਾਹੀਦਾ, ਕਿਉਂ ਹੋ ਗਈ ਇਹ ਉਹ। ਫਿਰ ਅਸੀਂ ਇਗਨੋਰ ਜਿਹਾ ਕਰਕੇ ਇੱਧਰੋਂ ਸੁਣਿਆ ਉੱਧਰੋਂ ਕੱਢਤਾ, ਅਤੇ ਇੱਕ ਮੇਰੀ ਹੁਣ ਕੁੜੀ ਇਹ ਵੀ ਸਮਝਦਾਰ ਹੈ, ਇਹਨੂੰ ਵੀ ਪਤਾ ਲੱਗਦਾ ਕਿ ਵੀ ਆਨਿਆਂ ਨੂੰ ਤਾਂ ਇਹ ਮੈਨੂੰ ਪੁੱਛਣ ਲੱਗ ਗਈ, ਪਾਪਾ ਆਨਿਆਂ ਬਾਰੇ ਇੱਦਾਂ ਕਿਉਂ ਬੋਲਦੀਆਂ ਸਾਰੀ। ਤਾਂ ਮੈਂ ਇਹਨੂੰ ਸਮਝਾਇਆ, ਮੈਂ ਕਿਹਾ ਪੁੱਤ ਉਹ ਪਾਗਲ ਹੈ, ਕਿਉਂਕਿ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿ ਕੁੜੀਆਂ ਅਤੇ ਮੁੰਡੇ 'ਚ ਹੀ ਫਰਕ, ਕਈਆਂ ਦੇ ਤਾਂ 5-5 ਹੈ, ਹੁਣ ਉਹ ਕਿਆ ਕਰਨ, ਉਹ ਜੀਣਾ ਹੀ ਛੱਡ ਦੇਣ, ਐਸਾ ਨਹੀਂ ਹੈ। ਸਾਡੇ 2 ਹੋਈਆਂ, ਦੇਖੋ ਹੁਣ 2 ਹੋ ਗਈਆਂ, ਸਾਡੇ ਲਈ ਇੰਨੀਆਂ ਬਹੁਤ ਹੈ ਬੱਚੇ, ਸਾਨੂੰ ਨਾ ਮੁੰਡਾ ਚਾਹੀਦਾ, ਜੇ ਕਿਸਮਤ 'ਚ ਹੀ ਹੁੰਦਾ ਤਾਂ ਦੂਜੀ ਵਾਰ ਹੋ ਜਾਣਾ, ਤਾਂ ਬਾਕੀ ਉਹਦੇ ਰੱਬ ਦੇ ਹੱਥ ਹੈ, ਜੇ ਉਹਨੇ ਦੇਣਾ ਹੋਇਆ ਤਾਂ ਉਹ ਕਿਤੇ ਤੋਂ ਵੀ ਆ ਜਾਣਾ। ਇਸ ਕਰਕੇ ਮੇਰੇ ਲਈ ਤਾਂ ਮੇਰੇ ਇਹੀ ਮੁੰਡੇ ਹੈ, ਸਾਡੇ ਲਈ ਤਾਂ ਹੈ ਨਾ ਤੂੰ ਮੇਰਾ ਮੁੰਡਾ, ਅਤੇ ਇਹ ਜਾਨ ਤੋਂ ਵੱਧ ਪਿਆਰ ਕਰਦੀ ਹਾਂ, ਤੁਸੀਂ ਇਹ ਦੇਖ ਲਓ। ਅਨੰਨਿਆ ਮੇਰੀ ਮੇਰੇ ਬਿਨਾਂ 1 ਮਿੰਟ ਨਹੀਂ ਰਹਿੰਦੀ, ਨਾ ਆਪਣੇ ਫੈਮਿਲੀ ਦਾਦੀ ਬਿਨਾਂ ਨਾ ਮੰਮੀ ਤੋਂ ਬਿਨਾਂ, ਚਾਹੇ ਇਹ 1-2 ਦਿਨ ਰਹਿ ਲਵੇ। ਆਹ ਦੇਖੋ ਇਹਨੇ ਕੱਜਲਾ ਪਾਇਆ ਹੋਇਆ ਅੱਜ। ਚਲੋ ਹੁਣ ਬਹੁਤ ਸੈਡ ਸੈਡ ਗੱਲਾਂ ਹੋ ਗਈਆਂ, ਬਸ ਅਸੀਂ ਇਹੀ ਕੁਛ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਤੇ ਕਿ ਆਹ ਕੁਛ ਹੋਇਆ, ਮਤਲਬ ਸਾਡੇ ਲਈ ਤਾਂ ਦੋਨੋਂ ਹੀ ਕੁੜੀਆਂ ਕਿਸਮਤ ਵਾਲੀਆਂ। ਮੇਰੇ ਤਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਤਾਂ
ਭੈਣ ਵੀ ਨਹੀਂ ਸੀ ਅਸੀਂ ਦੋ ਹੀ ਬ੍ਰਦਰ ਤੇ ਪਰ ਸਾਡੇ ਲਈ ਇਹ ਬਹੁਤ ਮਤਲਬ ਮੈਂ ਤਾਂ ਰੱਖੜੀ ਵੀ ਦੇ ਕੋਲ ਬਣਾਉਂਦਾ ਅਤੇ ਮੈਂ ਇਹਨੂੰ ਕਿਹਾ ਮੈਂ ਕਿਹਾ ਜੇ ਨਹੀਂ ਹੈ ਬ੍ਰਦਰ ਤਾਂ ਕਿਆ ਹੋਇਆ ਇਹ ਮੈਨੂੰ ਬਸ ਇਹਨੂੰ ਦੁੱਖ ਸਿਰਫ ਇਸ ਗੱਲ ਦਾ ਹੈ ਕਿ ਮੇਰਾ ਵੀ ਮੈਂ ਰੱਖੜੀ ਕਿਹਨੂੰ ਬੰਨੂੰਗੀ ਮੈਂ ਕਿਹਾ ਤੂੰ ਮੇਰੇ ਬੰਨੇ ਕਰ ਆਨਿਆ ਨੂੰ ਬੰਨਿਆ ਕਰੂੰਗੀ ਆਨਿਆ ਦੀਦੀ ਫਰੈਂਡ ਨੂੰ ਬੰਨਦੇ ਆ ਆਪਾਂ ਸਿਸਟਰ ਸਿਸਟਰ ਨੂੰ ਸਿਸਟਰ ਨੂੰ ਵੀ ਬੰਨ ਸਕਦੀ ਹੈ ਸਿਰਫ ਇਹਨੂੰ ਇਸ ਚੀਜ਼ ਲਈ ਬ੍ਰਦਰ ਚਾਹੀਦਾ ਤਾਂ ਪਰ ਚਲੋ ਬਾਕੀ ਪਰਮਾਤਮਾ ਦੀ ਮਰਜ਼ੀ ਹੈ ਜੋ ਉਹਨੇ ਦੇਣਾ ਤਾਂ ਉਹ ਤਾਂ ਹੁਣ ਬੱਚਾ ਸਾਡਾ ਇਹ ਵੀ ਬੱਚਾ ਸਾਡਾ ਇਹ ਵੀ ਤਾਂ ਇਸ ਕਰਕੇ ਅਸੀਂ ਕੋਈ ਫਰਕ ਤਾਂ ਨਹੀਂ ਰੱਖ ਮਾਂ ਬਾਪ ਲਈ ਤਾਂ ਸਾਰੇ ਬਰਾਬਰ ਹੀ ਹੁੰਦੇ ਆ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਹੈ ਤਾਂ ਹੁਣ ਲੋਕਾਂ ਦੀ ਸੋਚ ਹੈ ਕਿ ਉਹਨੂੰ ਕੌਣ ਬਦਲ ਸਕਦਾ ਉਹ ਵੀ ਅੱਜ ਕੱਲ੍ਹ ਅਸੀਂ ਪਿੰਡ ਸਾਈਡ ਰਹਿੰਦੇ ਹਾਂ ਤਾਂ ਇੱਧਰ ਦੇ ਲੋਕਾਂ ਦੀ ਹੋਣੀ ਮਤਲਬ ਕੁੜੀ ਵੀ ਨਹੀਂ ਉਹ ਤਰਸਦੇ ਆ ਕਿ ਸਾਡੀ ਕੁੜੀ ਹੋ ਜਾਵੇ ਤੇ ਤੁਸੀਂ ਇਹ ਦੇਖ ਲਓ ਚਲੋ ਲੋਕਾਂ ਦੀ ਤਾਂ ਗੱਲ ਛੱਡੋ ਸਾਡੇ ਰਿਸ਼ਤੇਦਾਰਾਂ ਨੇ ਖੁਦ ਫੋਨ ਨਹੀਂ ਕੀਤਾ ਸਾਡੇ ਰਿਸ਼ਤੇਦਾਰ ਵੀ ਐਸੇ ਤੇ ਜਿਨ੍ਹਾਂ ਨੇ ਹੁਣ ਤੱਕ ਫੋਨ ਨਹੀਂ ਕੀਤਾ ਹੋਇਆ ਸਾਡੇ 3 ਮੰਥ ਦੀ ਹੋ ਗਈ ਹੈ 4 ਮੰਥ ਦੀ ਮਤਲਬ ਅਜੇ ਵੀ ਨਹੀਂ ਸਾਨੂੰ ਤਾਂ ਉਮੀਦ ਵੀ ਨਹੀਂ ਅਸੀਂ ਮਤਲਬ ਇੱਥੋਂ ਦੇਖ ਲਿਆ ਸੀ ਵੀ ਕੌਣ ਚਲੋ ਬਾਕੀ ਉਸ ਰੱਬ ਦੀ ਮਰਜ਼ੀ ਹੈ ਨਹੀਂ ਕੀਤਾ ਤਾਂ ਉਹ ਵੀ ਖੁਸ਼ ਰਹਿਣ ਤੇ ਉਹਨਾਂ ਦੇ ਬੱਚੇ ਵੀ ਤੇ ਸਾਡੇ ਬੱਚੇ ਤਾਂ ਖੁਸ਼ ਹੈ ਹੀ ਹੈ ਵੈਸੇ ਸਾਨੂੰ ਉਮੀਦ ਵੀ ਨਹੀਂ ਹੈਗੀ ਨਾ ਸਾਨੂੰ ਲੋੜ ਆ ਅਸੀਂ ਆਪਣੇ ਆਪ ਚ ਬਹੁਤ ਜ਼ਿਆਦਾ ਖੁਸ਼ ਆ ਬਸ ਤੇ ਇਹ ਹੈ ਮੇਰੇ ਦੋਨੇ ਹੀ ਕੁੜੀਆਂ ਬਹੁਤ ਪਿਆਰ ਕਰਦੀਆਂ ਆਨਿਆ ਦੇਖ ਲਓ ਇੰਨੀ ਘਰ ਆ ਆ ਦੇਖੋ ਇਹ ਦੱਸੋ ਤੁਸੀਂ ਕਿ ਇਹ ਕਿੱਥੋਂ ਮੁੰਡੇ ਨਾਲੋਂ ਘੱਟ ਲੱਗਦੀ ਹੈ ਤੁਹਾਨੂੰ ਦੇਖਿਆ ਇਹ ਸਾਰੇ ਜਿੰਨੇ ਵੀ ਆ ਕੇ ਮੈਂ ਤੁਹਾਨੂੰ ਦੱਸਿਆ ਕਿ ਜਿਨ੍ਹਾਂ ਨੇ ਵੀ ਗੋਦੀ ਚੱਕੀ ਹੈ ਤਾਂ ਸਾਰੇ ਮੁੰਡਾ ਸਮਝ ਕੇ ਕਿਤੇ ਜਦ ਅਸੀਂ ਕੁੜੀ ਕਹਿੰਦੇ ਹਾਂ ਤਾਂ ਜਦ ਹੀ ਫੜਾ ਦਿੰਦੇ ਆ ਠੀਕ ਹੈ ਜੀ ਕੁੜੀ ਹੈ ਮਤਲਬ ਐਸੀਆਂ ਗੱਲਾਂ ਦੇਖ ਦੇਖ ਕੇ ਅਸੀਂ ਕੱਲ੍ਹ ਰਾਤ ਇੰਨਾ ਮਤਲਬ ਮਨ ਭਰਿਆ ਆ ਕਿ ਮੈਂ ਰੋਇਆ ਕਿ ਲੋਕ ਕਿੱਦਾਂ ਕਿੱਦਾਂ ਸੋਚ ਸਕਦੇ ਆ ਸਾਡਾ ਬੱਚਾ ਅਸੀਂ ਪਾਲਣਾ ਹੈ ਤੇ ਉਹਨਾਂ ਨੂੰ ਕਿਆ ਪ੍ਰੋਬਲਮ ਹੈ ਸਾਡੇ ਬੱਚਿਆਂ ਤੋਂ ਯਾਰ ਤੁਹਾਨੂੰ ਤਾਂ ਮਤਲਬ ਲੋਕਾਂ ਨੂੰ ਤਾਂ ਹੌਸਲਾ ਦੇਣਾ ਚਾਹੀਦਾ ਤੇ ਮਤਲਬ ਮੈਂ ਇਹ ਚੀਜ਼ ਦੇਖੀ ਹੈ ਕਿ ਲੋਕ ਹੀ ਜਿਹੜੇ ਆ ਉਹ ਹੀ ਘਰ ਬਰਬਾਦ ਕਰਦੇ ਆ ਗੱਲਾਂ ਨਾਲ ਤੇ ਲੋਕ ਹੀ ਘਰ ਬਸਾਉਂਦੇ ਆ ਮਤਲਬ ਇਹ ਹੈ ਕਿ ਬੰਦਾ ਸਮਝਣ ਵਾਲਾ ਚਾਹੀਦਾ ਕਿ ਕਿਹੜੀ ਗੱਲ ਆਪਾਂ ਨੇ ਨੈਗੇਟਿਵ ਲੈਣੀ ਹੈ ਤੇ ਕਿਹੜੀ ਪੋਜ਼ਿਟਿਵ ਮਤਲਬ ਕਿ ਜ਼ਿਆਦਾਤਰ ਲੋਕਾਂ ਦੀ ਗੱਲਾਂ ਦੇ ਵਿੱਚ ਕਿਸੇ ਨੂੰ ਵੀ ਨਹੀਂ ਆਣਾ ਚਾਹੀਦਾ ਆਪਣੀ ਫੈਮਿਲੀ ਖਰਾਬ ਹੋ ਜਾਂਦੀ ਹੈ ਇਹਦੇ ਨਾਲ ਜਿਹੜਾ ਨੈਗੇਟਿਵ ਗੱਲਾਂ ਕਰ ਰਿਹਾ ਉਹਦੀ ਤਾਂ ਗੱਲ ਸੁਣੋ ਹੀ ਨਾ ਇੱਧਰੋਂ ਸੁਣੋ ਉੱਧਰੋਂ ਕੱਢ ਦਿਓ ਚਾਹੀ ਆਪਣੇ 4 ਵੀ ਹੋ ਜਾਂਦੀ ਮੇਰੇ ਤਾਂ ਵੀ ਮੈਂ ਇੱਧਰੋਂ ਸੁਣਦਾ ਤੇ ਉੱਧਰੋਂ ਕੱਢਦਾ ਕਿਉਂਕਿ ਪੋਜ਼ਿਟਿਵ ਗੱਲਾਂ ਦੇ ਵਿੱਚ ਨਹੀਂ ਆਣਾ ਚਾਹੀਦਾ ਹੁਣ ਤੁਸੀਂ ਦੱਸੋ ਜਿਹੜੇ ਸਾਨੂੰ ਮਾੜਾ ਕਹਿੰਦੇ ਆ ਵੀ ਬੱਚਾ ਇਹ ਹੋ ਗਿਆ ਅਸੀਂ ਸਿੱਟਦੀ ਆਪਣੇ ਬੱਚੇ ਕੌਣ ਸਿੱਟ ਦੂਗਾ ਉਹਨਾਂ ਨੇ ਸਿੱਟਤੇ ਤੇ ਆਪਣੇ ਬੱਚੇ ਜਿਨ੍ਹਾਂ ਦੇ ਖੁਦ ਕੁੜੀਆਂ ਦੀ ਇੱਦਾਂ ਕੋਈ ਵੀ ਨਹੀਂ ਸਿੱਟਦਾ ਖਾਸ ਕਰਕੇ ਬੰਦਿਆਂ ਨੂੰ ਆਪਣੇ ਮਤਲਬ ਕਿ ਲੋਕਾਂ ਦੀ ਗੱਲਾਂ 'ਚ ਨਹੀਂ ਆਉਣਾ ਚਾਹੀਦਾ ਹੈਗਾ ਕਿਉਂਕਿ ਉਹ ਆਪਣੀ ਆਪਣੀ ਵਾਈਫ ਨੂੰ ਬੋਲਦੇ ਆ ਫਿਰ ਗੁੱਸੇ ਹੁੰਦੇ ਬੱਚਿਆਂ ਨਾਲ ਪਿਆਰ ਨਹੀਂ ਪੈਂਦਾ ਹੁਣ ਤੁਸੀਂ ਇਹਨੂੰ ਪੁੱਛ ਲਓ ਮੇਰੀ ਆਨਿਆਂ ਨੂੰ ਕਿ ਇਹ ਮੇਰੇ ਬਿਨਾਂ ਮਿੰਟ ਨਹੀਂ ਰਹਿੰਦੀ ਤੁਸੀਂ ਇਹ ਦੇਖ ਲਓ ਜਦ ਤੋਂ ਛੋਟੀ ਸੀ ਕਿਉਂਕਿ ਮੈਨੂੰ ਜਾਨ ਤੋਂ ਵੀ ਜ਼ਿਆਦਾ ਪਿਆਰੀ ਹੈ ਨਾਲੇ ਕੁੜੀਆਂ ਦਾ ਪਿਆਰ ਤਾਂ ਆਪਣੇ ਬਾਪ ਨਾਲ ਸਭ ਤੋਂ ਜ਼ਿਆਦਾ ਹੁੰਦਾ ਹੈ ਇਸ ਕਰਕੇ ਮੇਰੇ ਲਈ ਤਾਂ ਬਹੁਤ ਪਿਆਰੀਆਂ ਮੇਰੀਆਂ ਦੋਨੇ ਹੀ ਕੁੜੀਆਂ ਚਲੋ ਫਿਰ ਕਿੱਦਾਂ ਦੀ ਲੱਗੀ ਤੁਹਾਨੂੰ ਸਾਡੀ ਇਹ ਵੀਡੀਓ ਵੈਸੇ ਵੀਡੀਓ ਤਾਂ ਕਿਆ ਕਹੀ ਹੈ ਤੁਹਾਡੇ ਨਾਲ ਅਸੀਂ ਕੁਛ ਸ਼ੇਅਰ ਕਰਨਾ ਤਾਂ ਉਹੀ ਕੀਤਾ ਹੈ ਬਾਕੀ ਹਾਂ ਬਾਕੀ ਤੁਸੀਂ ਵੀ ਸਾਨੂੰ ਸੁਝਾਅ ਦਿਓ ਕਮੈਂਟ ਰਾਹੀਂ ਕਿ ਮਤਲਬ ਤੁਸੀਂ ਵੀ ਸਾਨੂੰ ਸੁਝਾਅ ਦਿਓ ਕਿ ਕਿਆ ਠੀਕ ਕੀਤਾ ਅਸੀਂ ਜਾਂ ਜੋ ਵੀ ਹੈ ਮਤਲਬ ਕਿੱਦਾਂ ਹੋਣਾ ਚਾਹੀਦਾ ਤਾਂ ਬਾਕੀ ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅੱਜ ਅਸੀਂ ਇਸ ਕਰਕੇ ਵਲੌਗ ਨਹੀਂ ਪਾਇਆ ਕਿਉਂਕਿ ਅਸੀਂ ਬਹੁਤ ਜ਼ਿਆਦਾ ਸੈਡ ਤੇ ਕਿਉਂਕਿ ਕੱਲ੍ਹ 2-3 ਗੱਲਾਂ ਕੱਲ੍ਹ ਹੋਈਆਂ ਪਹਿਲੇ ਤਾਂ ਚਲੋ ਹੁੰਦੀਆਂ ਹੀ ਸੀ ਅਤੇ ਇੱਕ ਮਨ ਜੇ ਇਹਦੇ ਵਿੱਚ ਆ ਗਿਆ ਕਿ ਸਾਡੇ ਬੱਚੇ ਨੂੰ ਜਦ ਕੋਈ ਤੁਸੀਂ ਆਪ ਸੋਚੋ ਬੱਚੇ ਨੂੰ ਇੱਦਾਂ ਫੜ ਕੇ ਇੱਦਾਂ ਫੜਾ ਦੇਵੇ ਤਾਂ ਕਿੰਨਾ ਮਾੜਾ ਲੱਗਦਾ ਚਲੋ ਫਿਰ ਬਾਏ ਬਾਏ ਕੱਲ੍ਹ ਅਸੀਂ ਦੁਬਾਰਾ ਵਲੌਗ ਪਾਉਂਗੇ ਆਪਣਾ ਠੀਕ ਹੈ ਨਾ ਚਲੋ ਬਾਏ ਬਾਏ ਕਰ ਆਨੇ ਬਾਏ ਬਾਏ ਕਰਦੇ ਬਾਏ ਬਾਏ।